ਡੀਜ਼ਲ ਇੰਨੇ ਨਹੀਂ ਡਰੀ ਦਾ ਪੁੱਤ ਪਟਾਕਿਆਂ ਨੂੰ ਦਲੇਰ ਬਣੀ ਦਾ ਦਲੇਰ ਬਾਹਰ ਨਹੀਂ ਨਿਕਲਣਾ ਅੱਜ ਬਾਹਰ ਨਹੀਂ ਜਾਣਾ ਪੁੱਤ ਬਾਹਰ ਡਰ ਲੱਗਦਾ ਅੱਜ ਫੇਰ ਹੁਣ ਅੰਦਰੇ ਸੌਂਏਗਾ ਅੱਜ ਬੜੀ ਮਾੜੀ ਗੱਲ ਹੈ ਯਾਰ ਪਟਾਕੇ ਬਾਅਦ ਚਲਾਉਣ ਵਾਲਿਆਂ ਨੂੰ ਸ਼ਰਮ ਆਉਣੀ ਚਾਹੀਦੀ ਕਿ ਨਹੀਂ आजा बाहर चली आजा आ बाहर चली आजा डीजल है आप तो बाहर चलिए चंगा होता यार तो आखिर लगता अज आजा डीजल आजा आजा चलिए बाहर आ मेरे पुत आजा आजा नहीं जाना